गुरु पातशाह जी जदों दिल्ली गए, दिल्ली विच एक हवेली बनी हुई सी। लोग उहदे विच जाण तों बहुत डरदे हुंदे सी। उहदा कारण इह सी कि उहदे विच एक प्रेत आत्मा रहिंदी सी ते होर भी बहुत सारियां भूतां। लोग डरदे हुंदे सी, उत्थे जांदे नहीं सी हुंदे। ते गुरु महाराज उत्थे किवें पहुंचे ते उहनां भूतां दा भी उधार किवें कीता, क्योंकि इह भी एक जून ही आ। ये प्रेत आत्मावां भी चाहुंदियां हुंदियां सी मुक्त हो जाइए, साड़ी भी गति होवे, पर नाम दी बंदगी वाला ही कोई इन्हां नूं मुक्त कर सकदा। अपने वर्गे लोग तां इन्हां तों डरदे ही रहिंदे आ। तां गुरु साहिब जी ने दिल्ली विच ओह हवेली जी तों सारे लोग डरदे हुंदे सीगे, किवें महाराज ने इन्हां दी मुक्ति कीती, यही कथा अज आपां सरवण करांगे। वाहिगुरू जी का खालसा, वाहिगुरू जी की फतेह। हिंद दी चादर गुरु तेग बहादुर महाराज जदों महाराज दिल्ली आए आ, उत्थे नगर दे विच रौला पै गया। लोग कहिंदे सी आ जिहड़ी हवेली आ इहदे तां दरवाजे ते जाके कोई खड़दा नहीं हैगा, डरदे रहिंदे आ। त्रास्त सकल रहै नर बाहर, दिने भी कोई जांदा नहीं सी, रात नूं तां सुपने विच कोई सोच ही नहीं सी सकदा। दिने लोग जाण तों डरदे हुंदे सी, इन्ना भयानक घर सी। जिवें हुण औरंगजेब बादशाह उहदी इक चाल सी भी जिहड़ी हवेली विच कोई जांदा नहीं, गुरू जी नूं मैं उत्थे भेजदा ते गुरु जी जदों जाके रहणगे उह प्रेत इन्हां नूं डर के भजा देणगे ते मैं इधरों रौला पा देवांगा। सिखां दा गुरू डरपोक आ, उह तां भूतां प्रेतां तों डरदा हवेली चों बाहर आ गया। इवें उहदी योजना बनाई हुई सी, क्योंकि सिखां नूं बदनाम करन दीआं साजिशां अज तों ही नहीं बहुत समें तों पहलां तों ही चलदियां आउंदियां। इन्ना ही नहीं, औरंगजेब दे जिहड़े मलाणे सी ना, सारे पता की कहिंदे हुंदे सी, सब हिंदन को पीर कहावै अब मारिस छुट न जावे। कहिंदे हुंदे सी आ जिहड़े आपदे आप नूं गुरु कहाउंदे आ हिंदुआं ते सिखां दे, हुण इन्हां नूं दैं तों प्रेत मार देवेगा, बच के नहीं निकल सकदे। की कीता गया, चारे पासे चौंकीदार बिठाते भी गुरु जी किते भज के ना चले जाण बाहर। देखो भाव इहो जिहियां गल्लां उहनां ने सोचियां। ये कथा बड़ी समझ वाली आ, जे आपां इहनूं ध्यान दे नाल सुणांगे सानूं पता लगू सब कुछ। औरंगजेब कहिंदा सी इह गुरू जी डर जाणगे, डर के मुसलमान दीन विच आ जाणगे, इहनां दे पिछे सारे जाणे मुसलमान बण जाणगे, मेरा किसे जतन तों बगैर ही कम बण जाएगा, बिना जतन ते इह बिद होई। कै मर जहै डरे सब कोई। नरंगा आपदे आप नूं कहिंदा सी मैं ये इस योजना दे नाल सफल हो जूंगा। नाल दे जिहड़े मुलाणे सी उहनां नाल सलाहां करे, कहिंदा बिना मारे ही कम बण जूगा मेरा, भी मारन दी लोड़ ही नहीं पैणी किसे नूं। जदों गुरू साहिब जी इहनां ने कह दिता कि ये भूत प्रेत इहनां तों मैनूं डर लगदा, ते मैं कहूंगा मुसलमान बण जो, जिहड़ा बंदा मुसलमान बण जांदा इहनां प्रेतां तों डरदा नहीं। एक वारी आपां सिखां दे गुरु नूं मुसलमान बना लिया ते मुड़ के सारे पिछे पिछे बन जाणगे, मेरा अड़िका खत्म हो जाएगा। इवें मूर्ख जिहड़े सीगे मिले परस्पर कहें, आपस विच गल्लां करदे आ, चौंकीदार खड़ा दित्ते आ। गुरु महाराज ओह हवेली डरावनी सीगी बड़ी, बहुत डरावनियां हवेलियां जिवें हुंदियां, उहनां दा भाव आकार ही इदां दा हुंदा। कई इमारतां नूं वेख के जिवें शांति आउंदी आ, कईआं नूं वेख के डर लगदा। जदों हनेरा छा गया, प्रकाश खत्म हो गया, ओह प्रेत जिहड़ी आई आ, दे भयानक प्रेत सो आयो, मिट्यो प्रकाश तिमर जब छायो। भयानक शरीर वाला प्रेत जदों आ गया ना, उहने की कीता, उहने गुरु महाराज नूं डराया नहीं, सगों उहने तां हथ जोड़ ले। उहनूं पता सीगा, देखो बंदिआं नूं नहीं पता अज कल भी गुरु साहिब जी विच किन्नी शक्ति आ। एक प्रेत आत्मा नूं पता वी इह गुरु साहिब आ, हथ जोड़े आ भूत प्रेत ने। ते जदों हनेरा जिहा छा गया ना, ते पूरा चारे पासे अंधकार ही अंधकार हो गया। मुख तों बेनती कीती, प्रभु जी धानो तुसीं, धानो महाराज जिन्हां ने इत्थे चरण पाए आ ते मैनूं आके दर्शन दित्ते आ। प्रभु जी बास तुमारो भयो, अज आ हवेली करमां वाली हो गई आ, ਇਹ ਵੀ ਕਿਸਮਤ ਇਹਦੇ ਜਾਗ ਪਈ, ਇਹਦੀ ਭਾਗ ਜਾਗ ਪਏ ਮੇਰੇ ਵੀ, ਜਿਹੜੇ ਤੁਸੀਂ ਮੈਨੂੰ ਆ ਕੇ ਦਰਸ਼ਨ ਦੇ ਕੇ ਨਿਹਾਲ ਕਰ ਰਹੇ ਹੋ ਅੱਜ।
ਕਿਉਂਕਿ ਉਹ ਭੂਤ ਪ੍ਰੇਤ ਜਿਹੜੇ ਹੁੰਦੇ ਆ ਨਾਮ ਦੀ ਕਮਾਈ ਵਾਲਿਆਂ ਦਾ ਵਾਲ ਨਹੀਂ ਵਿੰਗਾ ਕਰ ਸਕਦੇ, ਗੱਲ ਚੇਤੇ ਰੱਖਿਓ। ਇਹ ਉਹਨਾਂ ਲਈ ਖਤਰਨਾਕ ਆ ਜਿਹੜੇ ਨਾਮ ਨਹੀਂ ਜਪਦੇ, ਨਾਲੇ ਜਿਹੜੇ ਨਾਮ ਨਹੀਂ ਜਪਦੇ ਉਹ ਤਾਂ ਆਪ ਹੀ ਭੂਤ ਹੁੰਦੇ ਆ। ਜਿਹੜੇ ਨਾਮ ਨਹੀਂ ਜਪਦੇ, ਪਾਠ ਨਹੀਂ ਕਰਦੇ, ਸਿਮਰਨ ਨਹੀਂ ਕਰਦੇ, ਰੱਬ ਦੀ ਯਾਦ ਸਿਫਤ ਸਲਾਹ ਵਿੱਚ ਨਹੀਂ ਬਹਿੰਦੇ ਹੈਗੇ, ਉਹ ਤਾਂ ਆਪ ਹੀ ਭੂਤ ਪ੍ਰੇਤ ਆ। ਉਹਨਾਂ ਨੂੰ ਭੂਤਾਂ ਨੇ ਕੀ ਚਿੰਬੜਨਾ? ਤਾਂ ਇੱਥੇ ਫਿਰ ਹੱਥ ਜੋੜ ਕੇ ਪ੍ਰੇਤ ਕਹਿਣ ਲੱਗਾ, ਮਹਾਰਾਜ ਮੈਨੂੰ ਕੋਈ ਹੁਕਮ ਦਿਓ, ਮੈਨੂੰ ਆਪਣਾ ਸੇਵਕ ਜਾਣੋ, ਪਾਣੀ ਨੂੰ ਛੂਹਣ ਦੀ ਮੇਰੇ 'ਚ ਸ਼ਕਤੀ ਨਹੀਂ। ਇਹ ਜਿਹੜੀਆਂ ਭੂਤਾਂ ਹੁੰਦੀਆਂ ਨਾ, ਇੱਥੇ ਗੱਲ ਚੇਤੇ ਰੱਖਿਓ, ਪਾਣੀ ਤੋਂ ਬੜਾ ਡਰਦੀਆਂ ਇਹ। ਪਾਣੀ ਤੋਂ ਕਿਉਂ ਡਰਦੀਆਂ? ਉਹ ਪਾਣੀ ਤੋਂ ਡਰਦੀਆਂ ਜਦੋਂ ਆਪਾਂ ਕੋਲ ਰੱਖ ਕੇ ਪਾਠ ਕਰਦੇ ਹਾਂ, ਬਾਣੀ ਪੜ੍ਹਦੇ ਹਾਂ, ਉਹ ਤੋਂ ਹੋਰ ਵੀ ਵੱਧ ਡਰਦੀਆਂ। ਪਾਣੀ ਦੇ ਨੇੜੇ ਨਹੀਂ ਜਾਂਦੀਆਂ ਹੁੰਦੀਆਂ, ਕਈ ਪ੍ਰੇਤ ਆਤਮਾਵਾਂ ਪਾਣੀ ਦੇ ਲਾਗੇ ਨਹੀਂ ਜਾਂਦੀਆਂ। ਫਿਰ ਉਹਨੇ ਕਿਹਾ, ਮਹਾਰਾਜ ਮੈਂ ਪਾਣੀ ਨੂੰ ਤਾਂ ਛੂਹ ਨਹੀਂ ਸਕਦਾ, ਕਿਵੇਂ ਤੁਹਾਡੀ ਸੇਵਾ ਕਰਾਂ? ਤੁਸੀਂ ਚੱਲ ਕੇ ਮੇਰੀ ਹਵੇਲੀ 'ਚ ਆਏ ਹੋ, ਜੋ ਕਹੋਗੇ ਉਹ ਮੈਂ ਤੁਹਾਨੂੰ ਲਿਆ ਕੇ ਦਊਂਗਾ। ਭੋਜਨ ਕਹੋ, ਮੇਰੇ ਹੱਥ ਦਾ ਭੋਜਨ ਖਾਓਗੇ ਕਿ ਨਹੀਂ? ਮੋਏ ਹੱਥ ਕੋ ਅਚਿਹੇ ਕੇ ਨਾ ਲੇਹੋ, ਅਪਰ ਸੇਵ ਮੈਂ ਕਰਹੋ ਜੋ ਕੇ ਦੇਹੋ। ਮੈਂ ਹੋਰ ਪ੍ਰਕਾਰ ਦੀ ਸੇਵਾ ਕਰੂੰਗਾ, ਜਿਵੇਂ ਵੀ ਤੁਸੀਂ ਕਹਿ ਦਿਓਗੇ। ਮਹਾਰਾਜ ਜੀ ਦੱਸੋ ਤਾਂ ਸਹੀ, ਕੀ ਮੈਂ ਤੁਹਾਡੀ ਖਿਦਮਤ ਕਰਾਂ, ਕਿਵੇਂ ਸੇਵਾ ਕਰਾਂ? ਇਹਾਂ ਜੇ ਦੁਖੀ ਦੁਸ਼ਟ ਤੁਮਾਰੇ, ਜੇ ਕਹੋ ਕਿਸੇ ਨੂੰ ਮਾਰਨਾ ਤਾਂ ਮੈਂ ਮਾਰ ਵੀ ਦੂੰਗਾ ਤੁਹਾਡੀ ਖਾਤਰ। ਦੱਸੋ ਮਹਾਰਾਜ, ਫੜ ਕੇ ਨਗਰ ਤੋਂ ਦੂਜੇ ਨਗਰ 'ਚ ਵੀ ਭੇਜ ਦੂੰਗਾ, ਕੋਈ ਜਾਣ ਨਹੀਂ ਸਕੂਗਾ ਕਿੱਥੇ ਪਹੁੰਚਾਤਾ। ਭਾਵ ਉਹ ਭੂਤ ਵਿੱਚ ਸ਼ਕਤੀ ਆ ਉਹਦੇ ਵਿੱਚ, ਉਹ ਕਹਿ ਰਹੀ ਆ ਕਿ ਮਹਾਰਾਜ ਮੈਨੂੰ ਆਗਿਆ ਦਿਓ, ਜੇ ਤੁਸੀਂ ਮੈਨੂੰ ਆਗਿਆ ਦਿਓਗੇ ਮੈਂ ਸਭ ਕੁਝ ਕਰ ਦੂੰ। ਆ ਚੌਂਕੀਦਾਰ ਵੀ ਮਾਰ ਦੂੰ ਸਾਰੇ, ਇਹਨਾਂ ਦੀਆਂ ਘਰਾਂ ਦੀਆਂ ਜੜ੍ਹਾਂ ਪੁੱਟ ਦੂੰਗਾ ਜਿਨ੍ਹਾਂ ਨੇ ਤੁਹਾਨੂੰ ਆ ਹਵੇਲੀ 'ਚ ਭੇਜਿਆ। ਜੇ ਕਹੋ ਮਹਾਰਾਜ ਔਰੰਗਜ਼ੇਬ ਦੀਆਂ ਜੜ੍ਹਾਂ ਪੁੱਟਦੇ ਹਾਂ, ਖਤਮ ਕਰਦੇ ਉਹਦਾ ਰਾਜ ਭਾਗ। ਪਰ ਗੁਰੂ ਤੇਗ ਬਹਾਦਰ ਮਹਾਰਾਜ ਆਪਾਂ ਜਾਣਦੇ ਹਾਂ ਸਾਰੇ, ਰਾਵਰ ਕੀ ਆਇਸ ਅਨਸਾਰੀ, ਮੈਂ ਕਰ ਸਕੋ ਸਕਲੀ ਹੀ ਕਾਰੀ। ਮੈਂ ਤਾਂ ਆਪ ਜੀ ਦੀ ਆਗਿਆ ਵਿੱਚ ਹਾਂ ਮਹਾਰਾਜ, ਸਾਰੇ ਕਾਰਜ ਮੈਂ ਕਰ ਸਕਦਾ। ਗੁਰੂ ਤੇਗ ਬਹਾਦਰ ਮਹਾਰਾਜ ਨੇ ਕਿਹਾ, ਭਾਈ ਸਾਡਾ ਕੋਈ ਦੁਸ਼ਮਣ ਨਹੀਂ, ਅਸੀਂ ਕਿਸੇ ਨੂੰ ਮਾਰਨਾ ਨਹੀਂ, ਅਤੇ ਨਾ ਹੀ ਅਸੀਂ ਤੁਹਾਡੇ ਤੋਂ ਆਪਣੀ ਕੋਈ ਸੇਵਾ ਕਰਵਾਉਣੀ ਆ। ਇਹ ਸਾਰੇ ਜਿਹੜੇ ਜੀਵ ਹੁੰਦੇ ਆ ਆਪਦੀ ਕਿਸਮਤ ਲੈ ਕੇ ਪੈਦਾ ਹੁੰਦੇ ਆ, ਆਪਣਾ ਆਪਣੇ ਕਰਮਾਂ ਦਾ ਭੋਗਦੇ ਆ, ਆਪਾਂ ਕਿਸੇ ਨੂੰ ਭਾਈ ਕੀ ਕਹਿਣਾ। ਪਰਮਾਤਮਾ ਸਭ ਨੂੰ ਕੁਝ ਨਾ ਕੁਝ ਖਾਣ ਲਈ ਰਿਜ਼ਕ ਦਿੰਦਾ, ਕਰਮ ਕਰਦੇ ਸਾਰੇ, ਦੁੱਖ ਸੁੱਖ ਵੀ ਉਹਦੀ ਰਜ਼ਾ ਵਿੱਚ ਹੀ ਆ। ਆ ਦੁੱਖ ਸੁੱਖ ਦਾ ਕਰਤਾ ਕਿਸੇ ਹੋਰ ਨੂੰ ਕਹਿਣਾ, ਇਹ ਵੱਡਾ ਹੀ ਦੋਸ਼ ਆ। ਆਪਣੇ ਕਰਮ ਸਾਰਿਆਂ ਦੇ ਭੋਗੀ ਜਾਂਦੇ ਆ। ਤਾਂ ਮਹਾਰਾਜ ਨੇ ਐਵੇਂ ਉਹ ਪ੍ਰੇਤ ਨੂੰ ਟਾਲਿਆ, ਉਹ ਤਾਂ ਕਹਿੰਦਾ ਸੀ ਵੀ ਗੁਰੂ ਜੀ ਇੱਕ ਬਚਨ ਕਰੋ ਮੈਨੂੰ, ਅਤੇ ਮੈਂ ਤਾਂ ਸਭ ਕੁਝ ਆਪ ਜੀ ਦੇ ਕਹੇ ਅਨੁਸਾਰ ਹੀ ਕਰਾਂਗਾ। ਗਿਆਨੀ, ਮੂਰਖ, ਰਾਜਾ, ਪਰਜਾ, ਮਹਾਰਾਜ ਕਹਿੰਦੇ ਦੇਖੋ, ਪ੍ਰੇਤ ਨੂੰ ਮਹਾਰਾਜ ਨੇ ਸਮਝਾਇਆ, ਇਹਨਾਂ ਦੇ ਸਿਰਾਂ ਉੱਤੇ ਕਾਲ ਦਾ ਡਾਂਕਾ ਵੱਜਦਾ, ਜਿਹੜੇ ਮਾੜੇ ਕਰਮ ਕਰਦੇ ਆ। ਜਦੋਂ ਬੰਦੇ ਦੀ ਮੌਤ ਹੁੰਦੀ ਆ ਨਾ, ਉਹਦੇ ਨਾਲ ਹੀ ਚਲੇ ਜਾਂਦੇ ਆ, ਸੂਈ ਤਾਂ ਜਾਂਦੀ ਨਹੀਂ ਤਾਂ, ਪਰ ਬੰਦੇ ਦੇ ਕਰਮ ਜਿਹੜੇ ਆ ਉਹ ਨਾਲ ਜਾਂਦੇ ਆ। ਕਰਨ ਵਾਲਾ ਕਰਤਾਰ ਹੀ ਆ, ਜੀਵ ਵਿਚਾਰੇ ਕੀ ਆ, ਕਾਰਨ ਕਰਨ ਏਕ ਕਰਤਾਰਾ, ਤਿਸ ਆਗੇ ਕਿਆ ਜੀਵ ਵਿਚਾਰਾ, ਉਹੀ ਮਾਰਦਾ ਉਹੀ ਰੱਖਦਾ, ਚੁੱਪ ਕਰਕੇ ਰਹਿਣਾ ਚਾਹੀਦਾ। ਮਹਾਰਾਜ ਕਹਿੰਦੇ ਉਹਦੀ ਰਜ਼ਾ ਅੱਗੇ ਸਾਡਾ ਜ਼ੋਰ ਨਹੀਂ ਚੱਲਦਾ, ਕੀ ਆਪਾਂ ਰੌਲਾ ਪਾ ਸਕਦੇ ਹਾਂ। ਪ੍ਰੇਤ ਜਿਹੜੀ ਸੀ ਉਹ ਸੋਚਣ ਲੱਗਾ, ਉਹ ਪ੍ਰੇਤ ਕਹਿੰਦਾ ਜੀ ਗੁਰੂ ਜੀ ਤੁਸੀਂ ਮੇਰੇ ਕੋਲ ਆਏ ਹੋ, ਅਤੇ ਅੱਜ ਮੈਂ ਤੁਹਾਡੀ ਕੀ ਸੇਵਾ ਕਰਾਂ, ਮੇਰਾ ਕਿਵੇਂ ਕਲਿਆਣ ਹੋਵੇ? ਫਿਰ ਪ੍ਰੇਤ ਨੇ ਵੀ ਸੋਚਿਆ, ਅੰਤਰ ਧਿਆਨ ਜਿਹਾ ਹੋ ਗਿਆ, ਗਮਨਿਓ ਜਹਾਂ ਬਜ਼ਾਰ ਵਿਸਾਲਾ, ਇੱਕ ਜਗ੍ਹਾ 'ਤੇ ਪਹੁੰਚਿਆ ਥੋੜ੍ਹੇ ਸਮੇਂ ਲਈ, ਕਿਉਂਕਿ ਕਿਤੇ ਵੀ ਆ ਜਾ ਸਕਦੇ ਹੁੰਦੇ ਆ। ਬਾਜ਼ਾਰ ਸੀਗਾ ਵੱਡਾ ਸਾਰਾ, ਲੱਭਦਾ ਫਿਰਦਾ ਸੀਗਾ ਵੀ ਗੁਰੂ ਵਾਸਤੇ ਮੈਂ ਕੋਈ ਚੀਜ਼ ਹੀ ਲੈ ਜਾਂ, ਜਿਵੇਂ ਆਪਾਂ ਕੋਈ ਆਇਆ ਹੋਵੇ ਘਰ ਵਿੱਚ ਮਹਿਮਾਨ, ਤਾਂ ਆਪਾਂ ਸੋਚਦੇ ਹੀ ਹਾਂ ਕਿ ਬੰਦੇ ਵਾਸਤੇ ਆਪਾਂ ਕੋਈ ਚੀਜ਼ ਲੈ ਜਾਈਏ, ਉਹਨੂੰ ਖੁਸ਼ ਕਰ ਦਈਏ, ਐਵੇਂ ਨਾ ਇਹ ਜਾਣਨੀ ਆ ਗੱਲ। ਲੱਭਦਾ ਫਿਰੇ ਕਿਹੜਾ ਪਦਾਰਥ ਹੋਵੇ ਜਿਹੜਾ ਮੇਰੇ ਹੱਥ ਤੋਂ ਗੁਰੂ ਜੀ ਖਾ ਲੈਣ, ਅਤੇ ਕਿਵੇਂ ਨਾ ਕਿਵੇਂ ਤਾਂ ਮੈਂ ਕੁਝ ਕਰਾਂ। ਕਿੰਨੇ ਤਰ੍ਹਾਂ ਦੇ ਭੋਜਨ ਬਾਜ਼ਾਰ ਵਿੱਚ ਤਿਆਰ ਕਰਕੇ ਰੱਖੇ ਆ, ਪਰ ਮੇਰੇ ਹੱਥੋਂ ਗੁਰੂ ਜੀ ਅਜਿਹਾ ਭੋਜਨ ਨਹੀਂ ਛਕਣਗੇ। ਆਹ ਕੀ ਮਠਿਆਈ ਲੈ ਜਾਂ ਮੈਂ, ਹਲਵਾਈ ਦੀਆਂ ਦੁਕਾਨਾਂ 'ਤੇ ਪਈ ਆ ਜਿਹੜੀ, ਨਾਹੇ ਤਾਂ ਬਣੀ ਪਰੀ ਜੋ ਮਿਠਾਈ, ਬਿਬਧ ਭਾਂਤ ਹਟਨ ਹਲਵਾਈ। ਮੈਂ ਹੁਣੇ ਲੈ ਕੇ ਉਹਨਾਂ ਕੋਲ ਪਹੁੰਚਾ ਦੂੰਗਾ,
आसानी नाल छक लैणगे, मेरे ते खुश होणगे। की करां मैं, आ भूत जिहड़ा उह प्रेत आ ना, सोच रहा भी मैं की करां। किहड़ी वस्तु आ जिहड़ी गुरु महाराज चित चाह के छक लैणगे? अपर वस्त क्या लेवो ऐसे, बाजार च लभदा फिरदा ते इन्ने नूं इक दुकान आई, उहदे ते खड़ा हो गया। ये दुकान दे उपर वलैती मेवे सीगे, संधूरी, सुनहरी सेब, नाशपातियां, पिस्ते, होर भी बड़ियां चीज़ां, संतरे, अनार दाणिया ना भरे सीगे। संतरे दारम शुभ दाने, नाना पातन के रससाने। उन्हूं वेख के प्रेत ने सोचा भी इन्हां नूं लै चलदा, ये फल मेरे हाथ तो पिटे नहीं जाणगे, इन्हां तो बगैर होर कोई विधि नहीं। इन्हां नूं गुरु जी छक सकदे आ। गुरु महाराज वास्ते भाव कि वह वलैत तो जिहड़े आए हुए सीगे सेब नाशपातियां, भी गुरु जी नूं ये मैं भेट करा। हुण उत्थे दुकान तो जिहड़ियां चीज़ां चंगियां लगियां, प्रेत सीगा, शक्ति सीगी उहदे कोल उहो जी, उहने वह सारियां चीज़ां चक लईआं जिहड़ियां उहनूं चंगियां लगियां। गन्ने भी हत्थ च लै लिया, बड़ी काहली नाल गुरु महाराज दे वल आ गया। श्री गुरु केतर दीन अगारी, भयो दीन भौ बिनय उचारी। गुरु महाराज दे अगे सारे मेवे रख दिते आ, दीन बन के बेनती कीती। कहिंदा महाराज जी आ ना मेवे अंगीकार कर लो, मैं सेवा करके कल्याण दा पात्र बन जूंगा जी। मेरे पिछले भाग जागे आ, अज बहुत कृपा हुई आ, ते तुसी मेरे मेहमान हो, प्रौणचारी मेरा फर्ज बनदा। पहलां तो मैं घर विच वसदा रहा, तुसी आ गए हो, अज तुहाडा आउणा होया। मैं वड्डा भाग जान निज लयो, मैं वड्डे भाग समझ ते तुहाडी सेवा च लग गया जी। आं करो महाराज जी, आ चीज़ां मेरियां स्वीकार कर लो। हुण गुरु साहिब जी दा तुसी हिरदा देखो, वह एक प्रेत दे हत्थों लियांदियां चीज़ां स्वीकार करदे आ। यही गुरु तेग बहादुर जी की निम्रता। ਐਵੇਂ ਨਹੀਂ ਉਹਨਾਂ ਨੂੰ ਹਿੰਦ ਦੀ ਚਾਦਰ ਕਿਹਾ ਜਾਂਦਾ, ਅਸਲ ਦੇ ਵਿੱਚ ਉਹ ਤਾਂ ਸਮੁੱਚੇ ਵਿਸ਼ਵ ਦੀ ਚਾਦਰ ਆ, ਕਿਉਂਕਿ ਸਤਿਗੁਰ ਢਾਕ ਲਿਆ ਮੋਹੇ ਪਾਪੀ ਪੜਦਾ। ਜਿਨ੍ਹਾਂ ਨੇ ਪਾਪੀਆਂ ਦੇ ਪੜਦੇ ਕੱਜੇ, ਭੂਤਾਂ ਪ੍ਰੇਤਾਂ ਤੋਂ ਵੀ ਜੋ ਤੋਹਫੇ ਸਵੀਕਾਰ ਕਰ ਲੈਂਦੇ ਆ, ਹੈ ਕੋਈ ਐਸਾ ਗੁਰੂ? ਹੈ ਕੋਈ ਇਹੋ ਜਿਹੀ ਉਦਾਹਰਨ? ਨਹੀਂ ਹੋਣੀ। ਤਾਂ ਮਹਾਰਾਜ ਨੇ ਉਹ ਸਾਰੀ ਭੇਟਾ ਸਵੀਕਾਰ ਕੀਤੀ ਆ। ਜਿੰਨੀ ਕੁ ਰੁਚੀ ਸੀਗੀ ਖਾਣ ਦੀ, ਲਿਆਇਆ ਤਾਂ ਬਹੁਤ ਸੀਗਾ, ਪਰ ਉਹਨਾਂ ਨੇ ਮਹਾਰਾਜ ਨੇ ਜਥਾ ਸ਼ਕਤ ਜਿਹੜੀ ਉਹਦੀ ਭਾਵਨਾ ਵੇਖ ਕੇ ਉਹਦੇ ਵਿੱਚੋਂ ਮੇਵੇ ਕੁਝ ਛਕ ਲਏ ਆ। ਜਿਹੜਾ ਸਮਾਨ ਉੱਥੇ ਪਿਆ ਸੀ ਉੱਥੇ ਹੀ ਮਹਾਰਾਜ ਜੀ ਨੇ ਰੱਖ ਦਿੱਤਾ ਇੱਕ ਪਾਸੇ। ਫਿਰ ਮਹਾਰਾਜ ਨੂੰ ਗੰਨੇ ਦਿੱਤੇ, ਮਹਾਰਾਜ ਆਹ ਲਓ ਗੰਨੇ ਵੀ ਤੁਹਾਡੇ ਵਾਸਤੇ ਲਿਆਇਆ। ਗੁਰੂ ਸਾਹਿਬ ਜੀ ਉਹ ਗੰਨਿਆਂ ਨੂੰ ਚੂਸਣ ਲੱਗੇ ਆ, ਅਤੇ ਮਹਾਰਾਜ ਕੁਝ ਛਿੱਲਾਂ ਆਪਣੇ ਅੱਗੇ ਸੁੱਟਦੇ ਆ, ਕੁਝ ਛਿੱਲਾਂ ਹਵੇਲੀ ਤੋਂ ਬਾਹਰ ਸੁੱਟ ਦਿੰਦੇ ਆ, ਜਿਵੇਂ ਆਪਾਂ ਗੰਨਾ ਚੂਪਦੇ ਹਾਂ ਨਾ ਇਸ ਤਰ੍ਹਾਂ। ਗੁਰਮੁਖ ਪਿਆਰਿਓ, ਸਾਹਮਣੇ ਪ੍ਰੇਤ ਗੁਰੂ ਜੀ ਦੇ ਦਰਸ਼ਨ ਕਰ ਰਿਹਾ, ਮਨ ਵਿੱਚ ਸੋਚੀ ਜਾਂਦਾ ਮਹਾਰਾਜ ਲਈ ਮੈਂ ਗੰਨੇ ਲਿਆਂਦੇ, ਮੇਵੇ ਲਿਆਂਦੇ, ਅਤੇ ਮੇਰੇ ਪਾਪਾਂ ਦਾ ਕਦੋਂ ਨਾਸ ਹੋਵੇਗਾ? ਗੁਰੂ ਸਾਹਿਬ ਕਦੋਂ ਬਚਨ ਕਰਨਗੇ? ਮੈਨੂੰ ਇਹ ਜੂਨ ਛੁਟਕਾਰਾ ਮਿਲੇ। ਹੁਣ ਦੇਖੋ ਭਾਈ, ਜੂਨ ਕੋਈ ਬਹੁਤੀ ਚੰਗੀ ਤਾਂ ਹੈ ਨਹੀਂ, ਇਹ ਪ੍ਰੇਤ ਦੀ ਜੂਨੀ। ਐਵੇਂ ਉਹ ਹਵੇਲੀ ਵਿੱਚ ਲਟਕਦਾ ਰਿਹਾ। ਹੁਣ ਤੁਸੀਂ ਕਹੋਗੇ ਇਹ ਚੀਜ਼ਾਂ ਹੁੰਦੀਆਂ ਨਹੀਂ ਹੈਗੀਆਂ। ਗੁਰੂ ਗ੍ਰੰਥ ਸਾਹਿਬ ਜੀ ਵਿੱਚ ਲਿਖਿਆ, ਅੰਤ ਕਾਲ ਜੋ ਮੰਦਰ ਸਿਮਰੈ ਐਸੀ ਚਿੰਤਾ ਮਹਿਜੇ ਮਰੈ। ਭਗਤ ਜੀ ਦਾ ਇਹ ਤ੍ਰਿਲੋਚਨ ਜੀ ਦਾ ਸ਼ਬਦ ਆ। ਪ੍ਰੇਤ ਜੋਨ ਵੱਲ ਵੱਲ ਔਤਰ। ਭਗਤ ਜੀ ਕਹਿੰਦੇ ਕਿ ਉਹ ਬੰਦਾ ਜਿਹੜਾ ਹਰ ਵੇਲੇ ਘਰ ਨੂੰ ਹੀ ਚੇਤੇ ਕਰਦਾ, ਘਰ ਨੂੰ ਹੀ ਚੇਤੇ ਕਰੀ ਜਾਂਦਾ, ਮਰਨ ਤੋਂ ਪਹਿਲਾਂ ਵੀ, ਅੰਤਕਾਲ ਅੰਤ ਸਮੇਂ ਤੱਕ ਮਾਇਆ ਮਾਇਆ ਘਰ ਘਰ ਕਰਦਾ, ਪਰਿਵਾਰ ਨੂੰ ਚੇਤੇ ਕਰਦਾ, ਉਹਦੀ ਸੁਰਤ ਘਰ ਵਿੱਚ ਰਹਿ ਜਾਂਦੀ, ਉਹ ਪ੍ਰੇਤ ਬਣਦਾ। ਜਿਵੇਂ ਹਵੇਲੀ 'ਚ ਇਹਦੀ ਸੁਰਤ ਰਹਿ ਗਈ ਹੋਣੀ ਆ, ਪ੍ਰੇਤ ਬਣ ਗਿਆ। ਤਾਂ ਹੁਣ ਗੁਰੂ ਸਾਹਿਬ ਜੀ ਕਹਿ ਰਹੇ ਆ ਕਿ ਪ੍ਰੇਤ ਦੀ ਵੀ ਮੁਕਤੀ ਬੰਦਗੀ ਵਾਲਾ ਹੀ ਕਰਦਾ ਹੈ। ਪ੍ਰੇਤ ਨੇ ਹੱਥ ਜੋੜੇ ਆ, ਕਹਿੰਦਾ ਮਹਾਰਾਜ ਮਾੜੇ ਕਰਮ ਹੋ ਗਏ, ਇਸ ਕੋ ਕਰਮ 'ਤੇ ਅਸਤਨ ਲਇਓ, ਤਾਂ ਹੀ ਆ ਦੇਹ ਮਿਲੀ ਆ ਨਾ, ਇਹੋ ਜਿਹੀ ਚੋਲਾ ਇਹੋ ਜਿਹਾ ਮਿਲਿਆ। ਮਹਾਰਾਜ ਜੀ ਆ ਆਤਮਾ ਜਿਹੜੀ ਆ ਭਟਕਦੀ ਰਹਿੰਦੀ ਸਾਡੀ, ਕਿਰਪਾ ਕਰੋ। ਮਹਾਰਾਜ ਕਹਿੰਦੇ ਹੋਇਆ ਕੀ ਸੀਗਾ, ਥੋੜ੍ਹਾ ਜਿਹਾ ਦੱਸ। ਕਹਿੰਦਾ ਮਹਾਰਾਜ ਜੀ ਪਰਿਓ ਸ਼ਰੀਕਣ ਮੈਂ ਬੜੇ ਝਗੜਾ। ਆ ਸ਼ਰੀਕਾਂ ਵਿੱਚ ਜਿਹੜੀ ਚੀਜ਼ ਹੁੰਦੀ ਆ ਨਾ, ਆਹ ਈਰਖਾ ਬਾਜੀ,
ਉਹਦੇ ਕਰਕੇ ਗੱਲ ਹੋਈ ਆ। ਗੁਰੂ ਸਾਹਿਬ ਜੀ ਕਹਿੰਦੇ ਭਾਈ ਖੁੱਲ੍ਹ ਕੇ ਦੱਸੋ। ਕਹਿੰਦਾ ਜੀ ਸ਼ਰੀਕਾਂ ਵਿੱਚ ਮੇਰਾ ਝਗੜਾ ਹੋ ਗਿਆ, ਉਹਨਾਂ ਨੇ ਮੇਰੀ ਜਾਇਦਾਦ ਜ਼ਮੀਨ 'ਤੇ ਕਬਜ਼ਾ ਕਰ ਲਿਆ। ਕੀ ਹੋਇਆ, ਮੈਂ ਸੋਚਿਆ ਕਿ ਇਹ ਜਿਹੜੀ ਜਾਇਦਾਦ ਆ ਮੈਂ ਛਡਾਉਣੀ ਆ, ਮੈਂ ਝੂਠਾ ਧਰਮ ਕਰਕੇ ਸਾਰਿਆਂ ਦੇ ਮਨ ਵਿੱਚ ਭਰਮ ਪ੍ਰਗਟ ਕਰ ਦਿੱਤਾ, ਝਗੜਾ ਤਾਂ ਮੈਂ ਸਾਰਾ ਜਿੱਤ ਲਿਆ, ਮੈਂ ਆਪਦੀ ਜ਼ਮੀਨ ਤਾਂ ਲੈਣੀ ਸੀ, ਚਲੋ ਮੇਰਾ ਹੱਕ ਬਣਦਾ ਸੀ, ਉਹਨਾਂ ਦੀ ਵੀ ਮੈਂ ਧੋਖੇ ਨਾਲ ਕਬਜ਼ਾ ਕਰਕੇ ਹੜੱਪ ਲਈ ਆ, ਅਤੇ ਉਹ ਜਿਹੜੇ ਬੰਦੇ ਸੀਗੇ ਉਹਨਾਂ ਨੂੰ ਪੈਸੇ ਦੇ ਕੇ ਖਰੀਦ ਲਿਆ, ਮੈਂ ਸਭ ਕੁਝ ਇੱਦਾਂ ਕੀਤਾ, ਇਹਦਾ ਪਾਪ ਮੈਨੂੰ ਨਹੀਂ ਲੱਗੂਗਾ, ਉਦੋਂ ਮੈਨੂੰ ਪਤਾ ਨਹੀਂ ਸੀਗਾ, ਪਰ ਉਹ ਦੋਸ਼ ਕਰਕੇ ਮੈਂ ਇਹੋ ਜਿਹੀ ਜੂਣ ਪਾਈ ਆ, ਜ਼ਮੀਨਾਂ ਵਿੱਚ ਮੇਰੀ ਸੁਰਤ ਅਟਕੀ ਰਹੀ, ਘਰ ਪਰਿਵਾਰ ਵਿੱਚ ਮੇਰੀ ਸੁਰਤ ਅਟਕੀ ਰਹੀ, ਤਾਂ ਮੈਂ ਪ੍ਰੇਤ ਬਣ ਗਿਆ। ਮਹਾਰਾਜ, ਇਹ ਮੇਰੀਆਂ ਹੀ ਗਲਤੀਆਂ, ਸ਼ਰੀਕੇ ਵਿੱਚੋਂ ਅੱਜ ਤੱਕ ਬੰਦੇ ਨੇ ਕੁਝ ਖੱਟਿਆ ਕਦੇ? ਆਪਦਾ ਹੱਕ ਜਿਹੜਾ ਸੀਗਾ ਉਹ ਮੈਨੂੰ ਲੈ ਕੇ ਚੁੱਪ ਕਰ ਜਾਣਾ ਚਾਹੀਦਾ ਸੀ, ਪਰ ਮੈਂ ਬੇਗਾਨਾ ਹੱਕ ਖਾਧਾ, ਸੁਰਤ ਮੇਰੀ ਮਾਇਆ ਵਿੱਚ ਰਹਿੰਦੀ ਸੀ, ਇੱਟਾਂ 'ਚ ਰਹਿੰਦੀ ਸੀ, ਆ ਘਰ ਜਿਹੜੇ ਇੱਟਾਂ ਦੇ ਬਣੇ ਹੁੰਦੇ ਆ, ਤਾਂ ਕਰਕੇ ਮੈਂ ਪ੍ਰੇਤ ਬਣ ਗਿਆ। ਮਹਾਰਾਜ, ਇਹੋ ਜਿਹੀ ਜੂਨੀ ਆ, ਇੱਥੇ ਬੈਠੇ ਰਹੋ ਸਾਰਾ ਦਿਨ, ਆਪ ਕਰੋ ਕਰਣਾ ਜੇ ਮੋਹੇ, ਦੇਹ ਛਡਾਏ ਮਹਾਂ ਸੁੱਖ ਹੋਏ, ਮੇਰਾ ਇਹ ਜੂਨ ਤੋਂ ਛੁਟਕਾਰਾ ਕਰਵਾ ਦਿਓ, ਬੜਾ ਸੁਖੀ ਹੋ ਜੂੰਗਾ ਮਹਾਰਾਜ। ਮਹਾਰਾਜ ਕਹਿੰਦੇ ਭਾਈ, ਆਹ ਜਿਹੜੀਆਂ ਛਿੱਲਾਂ ਅਸੀਂ ਚੂਪ ਕੇ ਸੁੱਟੀਆਂ ਨਾ ਗੰਨੇ ਦੀਆਂ, ਇਹਨਾਂ ਨੂੰ ਪ੍ਰੇਮ ਦੇ ਨਾਲ ਚੂਪ ਲਾ, ਜਿਹੜੀ ਸੇਵਾ ਤੂੰ ਕੀਤੀ ਆ ਨਾ ਉਹਦਾ ਫਲ ਇਹੀ ਆ, ਤੈਨੂੰ ਹੁਣ ਛੁਟਕਾਰਾ ਮਿਲ ਜਾਏਗਾ ਜੂਨ ਤੋਂ। ਕਵੀ ਸੰਤੋਖ ਸਿੰਘ ਜੀ ਸ਼੍ਰੀ ਗੁਰਪ੍ਰਤਾਪ ਸੂਰਜ ਪ੍ਰਕਾਸ਼ ਗ੍ਰੰਥ ਵਿੱਚ ਲਿਖਦੇ ਆ, ਸੁਣ ਸ੍ਰੀ ਮੁਖ ਤੇ ਬਾਕ ਬਖਾਨੇ, ਪਰੇ ਚੁਪਾਕ ਚੂਪ ਹਿਤ ਠਾਨੇ, ਸੇਵ ਕਰੀ ਤਾਂ ਕੋ ਫਲ ਲੀਜੈ, ਘੋਰ ਜੂਨ ਤੇ ਛੁਟਬੋ ਕੀਜੈ। ਮਹਾਰਾਜ ਕਹਿੰਦੇ ਭਾਈ, ਆਹ ਛਿੱਲਾਂ ਨੇ ਤੇਰੀ ਮੁਕਤੀ ਕਰ ਦੇਣੀ ਆ। ਇੱਥੇ ਹੁਣ ਇਹ ਨਾ ਸਮਝ ਲਿਓ ਵੀ ਛਿੱਲਾਂ ਵਿੱਚ ਕੋਈ ਤਾਕਤ ਆ, ਗੁਰੂ ਦੇ ਬਚਨਾਂ ਵਿੱਚ ਤਾਕਤ ਆ। ਕਿੰਨੇ ਜਾਣੇ ਗੰਨੇ ਬੀਜਦੇ ਹੋਣਗੇ, ਉਹਨਾਂ ਦੀਆਂ ਛਿੱਲਾਂ ਕਿਸੇ ਨੂੰ ਮੁਕਤ ਨਹੀਂ ਕਰ ਸਕਦੀਆਂ, ਮੁਕਤੀ ਗੁਰੂ ਦੇ ਬਚਨ ਵਿੱਚ ਹੁੰਦੀ ਹੈ, ਇੱਕ ਸਾਧ ਬਚਨ ਅਟਲਾਦਾ, ਆ ਗੰਨੇ 'ਚ ਮੁਕਤੀ ਨਹੀਂ ਹੁੰਦੀ, ਐਵੇਂ ਨਾ ਸਮਝ ਜਿਓ। ਪਰ ਗੁਰੂ ਨੇ ਬਚਨ ਕਰ ਦਿੱਤੇ ਅਤੇ ਉਹਨੇ ਮੰਨਿਆ, ਪ੍ਰੇਤ ਨੇ ਛਿੱਲਾਂ ਜਿਹੜੀਆਂ ਚੂਪ ਲਈਆਂ, ਕਈ ਪ੍ਰਕਾਰ ਦੇ ਸਵਾਦੀ ਰਸ ਆਏ ਆ, ਜਦੋਂ ਗੁਰੂ ਮਹਾਰਾਜ ਦੀਆਂ ਛਿੱਲਾਂ ਜਿਹੜੀਆਂ ਸੀ ਸੁੱਟੀਆਂ ਹੋਈਆਂ ਚੂਪੀਆਂ, ਸਾਰੇ ਝਗੜੇ ਉਹਦੇ ਖਤਮ ਹੋ ਗਏ, ਬੜਾ ਸੁੱਖ ਪਾਇਆ, ਬਹੁਤ ਸਤਿਗੁਰੂ ਸੁੱਖ ਕੋ ਪਾਏ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਨੈਣ ਮੁੰਦ ਲਏ ਆ ਜੀ, ਅਤੇ ਗੁਰੂ ਸਾਹਿਬ ਜੀ ਨੇ ਵਾਹਿਗੁਰੂ ਦਾ ਸਿਮਰਨ ਕੀਤਾ, ਜਿੰਨੀਆਂ ਭੂਤਾਂ ਪ੍ਰੇਤਾਂ ਸਾਰੀਆਂ ਸੀ ਹਵੇਲੀ ਛੱਡ ਕੇ ਭੱਜ ਗਈਆਂ, ਉਹਨਾਂ ਦੀ ਮੁਕਤੀ ਹੋ ਗਈ ਆ। ਕਿਸੇ ਨੇ ਕਿਤੇ ਜਨਮ ਲੈ ਲਿਆ, ਕਿਸੇ ਨੇ ਕਿਤੇ, ਕਿਉਂਕਿ ਉਹਨਾਂ ਕੋਲ ਦੇਹ ਨਹੀਂ ਸੀਗੀ, ਸੈਨ ਕਰੀ ਯੁਗ ਨੈਣ ਮਲਾਏ। ਉਹ ਪ੍ਰੇਤ ਨੇ ਮਹਾਰਾਜ ਜੀ ਦਾ ਸ਼ੁਕਰਾਨਾ ਕੀਤਾ, ਉਧਰੋਂ ਸਾਰੇ ਡਿੱਕੀ ਜਾਣ ਵੀ ਮਹਾਰਾਜ ਹਵੇਲੀ 'ਚੋਂ ਬਾਹਰ ਆਉਣਗੇ, ਪਹਿਰੇਦਾਰ ਲਾਏ ਹੋਏ ਔਰੰਗਜ਼ੇਬ ਨੇ, ਪਰ ਉਹ ਨਹੀਂ ਸੀ ਜਾਣਦਾ, ਮਹਾਰਾਜ ਸੱਚੇ ਪਾਤਸ਼ਾਹ ਜੀ ਤਾਂ ਇਹਨਾਂ ਨੂੰ ਸਿੱਧੇ ਰਾਹ ਪਾਉਣ ਵਾਲੇ ਆ, ਨਾਮ ਦਾ ਰਸਤਾ ਦਿਖਾਉਣ ਵਾਲੇ ਆ, ਗੁਰੂ ਜੀ ਤਾਂ ਧਰਮ ਦੇ ਮਾਰਗ 'ਤੇ ਚਲਾਉਣ ਵਾਲੇ ਆ। ਐਸੀ ਬਹਾਦਰੀ ਕੀਤੀ ਦੁਨੀਆਂ ਉੱਤੇ ਕੋਈ ਕਰ ਨਹੀਂ ਸਕਦਾ, ਆਪਣੋ ਨਾਮ ਸਾਚ ਦਿਖ ਰਾਵਨ, ਕਰੀ ਬਹਾਦਰੀ ਧਰਮ ਬਚਾਵਣ, ਜਿਸ ਪ੍ਰਕਾਰ ਕਰ ਸਕੇ ਨਾ ਕੋਈ, ਕਰਬੇ ਕਹੁ ਸਮਰਥ ਇੱਕ ਸੋਈ, ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਕ, ਹੈ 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 ਸਭ ਜਗ ਭਇਓ, ਜੈ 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 ਸੁਰ ਲੋਕ। ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਹੁੰਦੇ ਸੀ, ਬਚਨ ਬੜੇ ਪਿਆਰੇ, ਅਸੀਂ ਜਦੋਂ ਕਿਸੇ ਦੀ ਬਾਂਹ ਫੜ ਲਈਏ, ਸੀਸ ਤਾਂ ਦੇ ਦਾਂਗੇ ਪਰ ਬਾਂਹ ਨਹੀਂ ਛੱਡਾਂਗੇ। ਮਹਾਰਾਜ ਨੇ ਕਰਕੇ ਵੀ ਦਿਖਾਇਆ, ਇੱਕ ਤਾਂ ਹੁੰਦਾ ਨਾ ਵੀ ਗੱਲਾਂ ਬਾਤਾਂ ਨਾਲ ਢਿੱਡ ਰੱਬ ਵਾਲਾ ਪਾੜ ਦਿੰਦੇ, ਬੋਲਾਂ ਨੂੰ ਪਗਾਉਣ ਵਾਲਾ ਹੁੰਦਾ ਜੱਗ ਕੋਈ ਕੋਈ, ਪਰ ਮਹਾਰਾਜ ਇਸ ਤਰ੍ਹਾਂ ਨਹੀਂ ਸੀਗੇ, ਉਹਨਾਂ ਨੇ ਤਾਂ ਜੋ ਕਿਹਾ ਕਰਕੇ ਦਿਖਾਇਆ, ਤਾਂ ਭੂਤ ਪ੍ਰੇਤ ਸੁਕਰ ਮਿਰਗਾ 'ਚ ਕਈ ਕੋਟ, ਇੱਕ ਨਹੀਂ ਦੋ ਨਹੀਂ ਕਰੋੜਾਂ ਹੀ ਨੇ ਇਹ। ਗੁਰੂ ਅਰਜਨ ਦੇਵ ਜੀ ਸ੍ਰੀ ਸੁਖਮਨੀ ਸਾਹਿਬ ਦੀ ਬਾਣੀ ਵਿੱਚ ਵੀ ਫਰਮਾਉਂਦੇ ਆ, ਉਹ ਬਾਣੀ ਪ੍ਰਚਲਿਤ ਆ ਜ਼ਿਆਦਾ, ਸਰਬਣ ਆਪ ਜੀ ਨੇ ਕੀਤੇ ਹੋਣਗੇ ਪਾਵਨ ਸ਼ਬਦ, ਕਈ ਕੋਟ ਭੂਤ ਪ੍ਰੇਤ ਸੁਕਰ ਮਿਰਗਾ 'ਚ, ਤਾਂ ਇਹਨਾਂ ਦੀਆਂ ਵੀ ਜੂਨਾਂ ਹੁੰਦੀਆਂ, ਭਰੋਸਾ ਕਰਨਾ ਨਾ ਕਰਨਾ ਇਹ ਗਾਂਹਲੇ ਦੀ ਮਰਜ਼ੀ ਹੁੰਦੀ ਹੈ। ਆਪਣਾ ਜਿਹੜਾ ਇਹ ਸੂਰਜ ਪ੍ਰਕਾਸ਼ ਗ੍ਰੰਥ ਆ, ਤਖਤਾਂ 'ਤੇ ਇਹਦੀ ਕਥਾ ਹੁੰਦੀ ਹੈ, ਗੁਰਮੁਖ ਪਿਆਰਿਓ ਹਰਿਮੰਦਰ ਸਾਹਿਬ ਵੀ ਕਥਾ ਹੁੰਦੀ ਆ,
ਹਰਿਮੰਦਰ ਸਾਹਿਬ ਮੰਜੀ ਸਾਹਿਬ ਦੀਵਾਨ ਹਾਲ ਉੱਥੇ ਸ਼ਾਮ ਨੂੰ ਇਸ ਗ੍ਰੰਥ ਵਿੱਚੋਂ ਕਥਾ ਹੁੰਦੀ ਆ। ਹਜ਼ੂਰ ਸਾਹਿਬ ਇਸ ਗ੍ਰੰਥ ਦੀ ਕਥਾ ਹੁੰਦੀ ਆ। ਕਈ ਵਾਰ ਸਾਡੇ ਮਨ ਵਿੱਚ ਸ਼ੰਕਾ ਆ ਜਾਂਦਾ ਤਾਂ ਦੱਸਣਾ ਬਣਦਾ ਭਾਈ। ਕਈ ਕਵੀਆਂ ਦੀ ਖੋਜ ਆਪਣੀ ਆਪਣੀ ਸਮਝ ਹੁੰਦੀ ਆ, ਤਾਂ ਜਿਹੜੀ ਚੀਜ਼ ਤੁਹਾਨੂੰ ਚੰਗੀ ਲੱਗਦੀ ਆ ਅਤੇ ਉਹ ਤੁਸੀਂ ਸਾਂਭ ਲੈਣੀ ਆ ਹਿਰਦੇ ਵਿੱਚ। ਜੇ ਮੇਰੇ ਤੋਂ ਕਥਾ ਵਿਚਾਰ ਕਰਦਿਆਂ ਕੋਈ ਭੁੱਲ ਹੋ ਗਈ ਹੋਵੇ ਤਾਂ ਗੁਰੂ ਦੀ ਸੰਗਤ ਬਖਸ਼ਣ ਯੋਗ ਆ, ਸਤਿਗੁਰੂ ਮਹਾਰਾਜ ਰਹਿਮਤਾਂ ਕਰਨ। ਤਾਂ ਇਹ ਭਾਈ ਜਿਹੜੇ ਨਾਮ ਨਹੀਂ ਜਪਦੇ ਉਹ ਵੀ ਭੂਤ ਹੀ ਹੁੰਦੇ ਆ। ਇਸ ਕਰਕੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਦੱਸੀ ਮਰਿਆਦਾ ਅਨੁਸਾਰ ਜੀਵਨ ਬਣਾਓ, ਅੱਗੇ ਵਧੋ, ਜ਼ਿੰਦਗੀ ਵਿੱਚ ਕਾਮਯਾਬ ਹੋਵੋ। ਤਾਂ ਇਹ ਦੇਹ ਬੜੇ ਕੰਮ ਦੀ ਚੀਜ਼ ਆ, ਆਤਮਾਵਾਂ ਇਹਨੂੰ ਲੱਭਣ ਤੁਰਦੀਆਂ। ਜਦੋਂ ਉਹਨਾਂ ਕੋਲ ਦੇਹ ਨਹੀਂ ਹੁੰਦੀ, ਦੇਵਤੇ ਵੀ ਇਹਨੂੰ ਲੱਭਦੇ ਆ। ਇਸੇ ਨਾਲ ਹੀ ਬੰਦਗੀ ਹੋਣੀ, ਇਸੇ ਨਾਲ ਹੀ ਸੰਗਤ। ਜੇ ਕੋਈ ਹੋਰ ਭਾਈ ਜੂਨ 'ਚ ਪੈ ਗਏ ਤਾਂ ਆਪਾਂ ਭਟਕਦੇ ਹੀ ਰਹਾਂਗੇ। ਇਹੀ ਵੇਲਾ ਹੈ, ਇਹੀ ਸਮਾਂ ਹੈ, ਸਮਾਂ ਥੋੜ੍ਹਾ, ਇਹਨੂੰ ਅਜਾਈਂ ਨਾ ਗਵਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।